लुधियाना वालों आप सबनु सूचित किया जाता है कि बुलेट मोटरसाइकिल दे साइलेंसर बदलना अते पटाके मारना मोटर व्हीकल एक्ट 1988 तहत जुर्म है। जेडे ट्रैफिक पुलिस की भी ऐसी ट्रेनिंग कराई है कि उन्होंने किस तरह ये जो मॉडिफाइड साइलेंसर्स को किदां डील करना है लीगली। स्कूलों में सैमीनार कॉलेज सैमीनार कराए जा रहे हैं, सोशल मीडिया के उत्ते भी अवेयरनैस असी फैला रहे हैं। 28 तो लैके 30 तक 3 दिन वो भी असी इस लावांगे, ये चलान किए जाएंगे वायलेटर्स के मकैनिक्स और जी शॉप्स ने जी फैसिलिटेट कर दी हैं इस सारी साइलेंसिंग नू होर उन्होंने खिलाफ भी स्ट्रिक्ट एक्शन लवेंगे। स्पेशल नाके लाने कॉलेज स्कूलों के कोल ये नैक्सट असी पॉइंट लिया अपना ताकि उत्थे मैक्सीमम यहोजी यूजेज होंगी है तो उत्थे इमीडिएट एक्शन वो मैसेज भी बड़ा लाउड एंड क्लीयर जाएगा। उस बच्चों असी पहला अवेयर किया बट उस तो बाद फिर कोई लिहाज नहीं। सत श्री अकाल, तुसी देख रहे हो लुधियाना टाइम्स ते मैं हाँ सनमजीत सिंह पल्ला। बुलट के पटाके पाउण वाले अपने मोटरसाइकलों नू मॉडिफाई कराउण वाले लोग जिहड़े ने सावधान हो जाण। सिर्फ जिहड़े मॉडिफाइड मोटरसाइकल या बुलट के जे पटाके पाउंदे उही लोग सावधान ना होण जिहड़े उन्हां नू मॉडिफाई करदे ने या साइलेंसर चेंज करदे ने। जिहड़े मकैनिक वह भी सावधान हो जाए क्योंकि हुण ट्रैफिक पुलिस हरकत दे विच आ गई है अते हुण ना चलान कट्टिया जाएगा सीधा परचा जिहड़ा मिस्त्री ते भी कट्टिया जाएगा जिसने मोटरसाइकिल नू मॉडिफाई किया होवे या उस मोटरसाइकिल की आवाज़ बदली होवे उस मिस्त्री ते भी परचा दर्ज होएगा। नाल ही जिहड़ा व्यक्ति करवा रहा है उस ते भी परचा दर्ज किया जाएगा। लुधियाना दे पुलिस कमिश्नर दे वल्लों पूरे लुधियाना दे विच एक नवी मुहिम शुरू की गई है कि जिहड़े भी लोग बुलट की आवाज़ बदलवा लैंदे ने साइलेंसर चेंज करवा के बुलट के पटाके पाउंदे ने या मोटरसाइकिल ते किसी भी प्रकार की मॉडिफिकेशन करते ने तो उन्हां ते सख्त तो सख्त कार्रवाई जिहड़ी आ हुण कीती जावे। नाल ही जिहड़ा व्यक्ति करवाएगा उस ते तां कार्रवाई होएगी अते जिहड़ा मकैनिक जिहड़ा मिस्त्री भी सारा कुछ करेगा उस ते भी हुण जिहड़ी आ लुधियाना पुलिस कार्रवाई करेगी। थां थां ते लुधियाना दे विच लुधियाना पुलिस दीआं गड्डियां जिहड़ियां ने उह अनाउंसमेंटां कर रहीआं ने ताकि लोग समझ जाण अते जेकर किसी ने मॉडिफिकेशन करवाई हुई है तो वह ठीक करवा ले। बुलट की आवाज़ जिसने वधाई हुई है वह ठीक करवा ले। जिहड़े बुलट दे जिन्हां दे पटाके पैंदे ने वो ठीक करवा लैन। ट्रैफिक पुलिस थां थां ते अनाउंसमेंट भी कर रही है। कल लुधियाना दे पुलिस कमिश्नर ने भी लोगों नू अपील की है कि तुसी हजे हुणे ही संभल जाओ नहीं तो लुधियाना ट्रैफिक पुलिस बहुत हुण सख्त हो गई है अते हुण परचे दर्ज करनगे। सब तो पहले तो वह अनाउंसमेंट सुनो जिहड़ी लुधियाना की थां थां ते हो रही है। पुलिस लुधियाना वालों आप सबनों सूचित किया जाता है कि बुलेट मोटरसाइकिल के साइलेंसर बदलना अते पटाके मारना मोटर व्हीकल एक्ट 1988 तहत जुर्म है। इस संबंधी ट्रैफिक पुलिस वालों मिति 28 मार्च 2022 तो स्पेशल मुहिम चलाई जा रही है। इसलिए जिन्ना व्यक्तियों वालों अपने बुलेट मोटरसाइकिलों पर मॉडिफाइड साइलेंसर लगाए गए हैं वो तुरंत इन्हों साइलेंसरों को बदल लें। इस तो अलावा शहर अंदर बुलेट मोटरसाइकिल के मॉडिफाइड साइलेंसर फिट करन अते वेचण वाले मकैनिका अते दुकानदारा खिलाफ भी कानूनी कार्रवाई की जाएगी। ਤਾਂ ਤੁਸੀਂ ਸੁਣਿਆ ਲੁਧਿਆਣਾ ਦੇ ਵਿੱਚ ਟ੍ਰੈਫਿਕ ਪੁਲਿਸ ਆਪਣੀ ਗੱਡੀਆਂ 'ਤੇ ਸਪੀਕਰ ਲਗਾ ਕੇ ਅਨਾਊਂਸਮੈਂਟ ਕਰ ਰਹੀ ਹੈ ਕਿ ਲੋਕ ਸੁਧਰ ਜਾਣ ਅਤੇ ਹੁਣ ਸੁਣੋ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਾ ਕੀ ਕਹਿਣਾ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਜਿਹੜੇ ਮੋਡੀਫਿਕੇਸ਼ਨ ਕਰਨਗੇ ਅਤੇ ਕਰਵਾਉਣਗੇ। ਟ੍ਰੈਫਿਕ ਜਿਹੜਾ ਇੱਕ ਬਹੁਤ ਅਹਿਮ ਸਾਡਾ ਡਿਪਾਰਟਮੈਂਟ ਹੈ ਔਰ ਇੱਕ ਏਰੀਆ ਹੈਗਾ ਜਿਹ 'ਚ ਪੁਲਿਸ ਬਾਕੀ ਏਜੰਸੀਜ਼ ਰੋਡ ਇੰਜੀਨੀਅਰਿੰਗ ਦੀਆਂ ਜਿਵੇਂ ਕਾਰਪੋਰੇਸ਼ਨ PWD ਕਈਆਂ ਦਾ ਰੋਲ ਹੁੰਦਾ ਬਟ ਲੋਕ ਇਹ ਆਮ ਸਮਝਦੇ ਨੇ ਕਿ ਸਿਰਫ ਇਹ ਪੁਲਿਸ ਦਾ ਹੀ ਕੰਮ ਹੈ। ਉਹਦੇ 'ਚ ਮੈਂ ਡੈਫੀਨੇਟਲੀ ਟਾਈਮ ਟੂ ਟਾਈਮ ਸ਼ੇਅਰ ਕਰਦਾ ਰਹਿੰਦਾ ਕਿ ਜਿਹੜਾ ਇਹਦੇ 'ਚ ਰੋਡ ਇੰਜੀਨੀਅਰਿੰਗ ਜਿਵੇਂ ਸਲਿਪ ਰੋਡਸ ਬਣ ਰਹੀਆਂ ਮਿਊਂਸੀਪਲ ਕਾਰਪੋਰੇਸ਼ਨ ਵੱਲੋਂ ਸ਼ਹਿਰਾਂ 'ਚ PWD ਵੱਲੋਂ ਹਾਈਵੇਜ਼ ਦੇ ਉੱਤੇ ਇਸ ਤਰ੍ਹਾਂ ਜਿਹੜੇ ਲਾਈਟਸ ਦਾ ਵਗੈਰਾ ਸਾਰਾ ਕੰਮ ਹੈ ਉਹ ਪਾਰਕਿੰਗ ਵਗੈਰਾ ਦਾ ਇਸ਼ੂਜ਼ ਨੇ ਉਹ ਸਾਰਾ ਦੂਸਰੀਆਂ ਡਿਪਾਰਟਮੈਂਟਸ ਨਾਲ ਰਿਲੇਟਡ ਹੈ। ਪਰ ਐਨੀਵੇ ਇਹਦੇ 'ਚ ਅਸੀਂ ਇੱਕ ਸਪੈਸ਼ਲ ਡਰਾਈਵ ਕਮਿਸ਼ਨਰੇਟ ਪੁਲਿਸ ਲੁਧਿਆਣਾ ਵੱਲੋਂ ਕੀਤੀ ਜਾ ਰਹੀ ਹੈ। ਜਿਹੜੇ ਮੋਟਰਸਾਈਕਲ ਜਿਹੜੇ ਮੋਡੀਫਾਈਡ ਸਾਇਲੈਂਸਰਸ ਵਾਲੇ ਹੈ ਉਹ ਬੜਾ ਇੱਕ ਨਿਊਸੈਂਸ ਹੈ ਔਰ ਉਹਦੇ ਖਿਲਾਫ ਅਸੀਂ ਬੜਾ ਵੱਡੀ ਮੁਹਿੰਮ
ਜਿਹੜੀ ਹੈ ਉਹ ਕਰਨ ਜਾ ਰਹੇ ਹਾਂ ਔਨ ਗਰਾਊਂਡ ਓਪਰੇਸ਼ਨਲ ਉਹਨੂੰ। ਔਰ ਉਹਦੇ 'ਚ ਦੋ ਫੇਜ਼ ਅਸੀਂ ਰੱਖੇ, ਇੱਕ ਪਹਿਲੇ ਫੇਜ਼ 'ਚ ਅਸੀਂ ਅਵੇਅਰਨੈਸ ਕਰ ਰਹੇ ਹਾਂ 25 ਤਰੀਕ ਤੋਂ 27 ਤਰੀਕ ਤੱਕ ਮਾਰਚ ਦੇ ਵਿੱਚ। ਉਹਦੇ ਸਾਡੀਆਂ ਪਬਲਿਕ ਅਨਾਊਂਸਮੈਂਟਸ ਹੋਣਗੀਆਂ ਟ੍ਰੈਫਿਕ ਰੂਲਸ ਦੀਆਂ, ਮਾਰਕੀਟਸ ਦੇ ਵਿੱਚ, ਸਕੂਲਸ ਦੇ ਵਿੱਚ, ਔਰ ਤਕਰੀਬਨ 2000 ਸਕੂਲ ਪ੍ਰਿੰਸੀਪਲਸ ਦੇ ਮੇਲਸ ਲੈ ਕੇ ਉਹਨਾਂ ਨੂੰ ਇਹ ਵੀਡੀਓ ਵੀ ਭੇਜੀ ਜਾਏਗੀ ਮੇਰੇ ਵੱਲੋਂ। ਔਰ ਇਸ ਤੋਂ ਇਲਾਵਾ ਸਾਡੇ DCP ਟ੍ਰੈਫਿਕ ਮੈਡਮ ਸੌਮਿਆ ਮਿਸ਼ਰਾ ਅਤੇ ਉਹਨਾਂ ਦੀ ਟੀਮ ਉਹ ਸਾਰੇ ਲੱਗੇ ਹੋਏ ਨੇ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਅਵੇਅਰ ਕਰਨਾ ਹੈ। ਇਸ ਤੋਂ ਇਲਾਵਾ ਜਿਹੜੇ ਟ੍ਰੈਫਿਕ ਪੁਲਿਸ ਦੀ ਵੀ ਅਸੀਂ ਟ੍ਰੇਨਿੰਗ ਕਰਵਾਈ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਇਹਦੇ ਜਿਹੜਾ ਮੋਡੀਫਾਈਡ ਸਲੈਂਸਰਸ ਨੂੰ ਕਿੱਦਾਂ ਡੀਲ ਕਰਨਾ ਲੀਗਲੀ। ਸਕੂਲਾਂ 'ਚ ਸੈਮੀਨਾਰ, ਕਾਲਜਿਸ 'ਚ ਸੈਮੀਨਾਰ ਕਰਵਾਏ ਜਾ ਰਹੇ ਆ, ਸੋਸ਼ਲ ਮੀਡੀਆ ਦੇ ਉੱਤੇ ਵੀ ਅਵੇਅਰਨੈਸ ਅਸੀਂ ਫੈਲਾ ਰਹੇ ਹਾਂ ਅਤੇ ਜਿਹੜੇ ਲੋਕਾਂ ਨੂੰ ਇਸ ਕਰਕੇ ਡਿਸਕਰੇਜ ਕੀਤਾ ਜਾਵੇ ਕਿ ਉਹ ਇਹ ਕੰਮ ਨਾ ਕਰਨ। ਔਰ ਇਹ 2-3 ਦਿਨ ਦੀ ਅਵੇਅਰਨੈਸ ਡਰਾਈਵ ਤੋਂ ਬਾਅਦ ਇਨਫੋਰਸਮੈਂਟ ਵੀ ਉਨੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਲੋਕਾਂ ਨੂੰ ਅਸੀਂ ਇੱਕ ਵਾਰ ਅਵੇਅਰ ਕਰ ਦਿੱਤਾ ਪਰ ਨਾਲ ਨਾਲ ਇਨਫੋਰਸਮੈਂਟ ਇਜ਼ ਆਲ ਇੰਪੋਰਟੈਂਟ। 28 ਤੋਂ ਲੈ ਕੇ 30 ਤੱਕ 3 ਦਿਨ ਉਹ ਵੀ ਅਸੀਂ ਇਸ 'ਤੇ ਲਾਵਾਂਗੇ, ਇਹਦੇ 'ਚ ਚਲਾਨ ਕੀਤੇ ਜਾਣਗੇ ਵਾਇਲੇਟਰਸ ਦੇ। ਮਕੈਨਿਕਸ ਔਰ ਜਿਹੜੀਆਂ ਸ਼ੋਪਸ ਨੇ ਜਿਹੜੀਆਂ ਫੈਸਿਲੀਟੇਟ ਕਰਦੀਆਂ ਇਸ ਸਾਰੀ ਸਲੈਂਸਿੰਗ ਨੂੰ ਹੋਰ, ਉਹਨਾਂ ਦੇ ਖਿਲਾਫ਼ ਵੀ ਸਟ੍ਰਿਕਟ ਐਕਸ਼ਨ ਲਵਾਂਗੇ। ਬਿਕੋਜ਼ ਨੋਟ ਓਨਲੀ ਜਿਹੜਾ ਓਨਰ ਹੈ ਜਾਂ ਯੂਜ਼ਰ ਹੈ ਬਾਈਕ ਦਾ ਉਹ ਨਹੀਂ, ਪਰ ਜਿਹੜੇ ਬੰਦੇ ਕੰਮ ਕਰਕੇ ਦੇ ਰਹੇ ਉਹ ਅਵੈਟ ਕਰ ਰਹੇ ਕ੍ਰਾਈਮ ਨੂੰ। ਸੋ ਉਹਨਾਂ ਵਾਸਤੇ ਵੀ ਇਹ ਵੱਡੀ ਵੱਡੀ ਚੇਤਾਵਨੀ ਹੈ, ਅਸੀਂ ਬਿਲਕੁਲ ਕਿਸੇ ਨੂੰ ਬਖਸ਼ਣਾ ਨਹੀਂ, ਨੋਬਡੀ ਇਜ਼ ਅਬਵ ਲਾਅ। ਸਪੈਸ਼ਲ ਨਾਕੇ ਲਾਉਣੇ ਕਾਲਜ ਸਕੂਲਾਂ ਦੇ ਕੋਲ, ਇਹ ਨੈਕਸਟ ਅਸੀਂ ਪੁਆਇੰਟ ਲਿਆ ਆਪਣਾ, ਤਾਂ ਕਿ ਉੱਥੇ ਮੈਕਸੀਮਮ ਇਹੋ ਜਿਹੀ ਯੂਜੇਜ ਹੁੰਦੀ ਹੈ ਅਤੇ ਉੱਥੇ ਇਮੀਡੀਏਟ ਐਕਸ਼ਨ, ਉਹਦਾ ਮੈਸੇਜ ਵੀ ਬੜਾ ਲਾਊਡ ਐਂਡ ਕਲੀਅਰ ਜਾਏਗਾ। ਉਸੇ ਬੱਚਿਆਂ ਨੂੰ ਅਸੀਂ ਪਹਿਲਾਂ ਅਵੇਅਰ ਕੀਤਾ, ਬਟ ਉਸ ਤੋਂ ਬਾਅਦ ਫਿਰ ਕੋਈ ਲਿਹਾਜ਼ ਨਹੀਂ। ਜੇ ਕੋਈ ਵੀਡੀਓ ਵਗੈਰਾ ਸ਼ੇਅਰ ਕਰਦਾ ਸਾਡੇ ਨਾਲ, ਉਹ ਈ ਚਲਾਨਿੰਗ ਦਾ ਸਿਸਟਮ ਉਹ ਵੀ ਸਾਡਾ ਟ੍ਰੈਫਿਕ ਪੁਲਿਸ ਅਤੇ ਮੈਡਮ DCP ਟ੍ਰੈਫਿਕ ਦੇ ਸੁਪਰਵੀਜ਼ਨ ਦੇ ਵਿੱਚ ਉਹ ਵੀ ਕਰਨਗੇ। ਮੈਂ ਇਸ ਵੀਡੀਓ ਰਾਹੀਂ ਸਾਰਿਆਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ, ਆਪਾਂ ਸਾਰੇ ਇੱਕ ਸਿਵਿਲਾਈਜ਼ ਸਮਾਜ 'ਚ ਰਹਿ ਰਹੇ ਹਾਂ, ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨੇ ਵੀ ਇੱਕ ਅੱਛੀ ਸਮਾਜ ਦਾ ਇੱਕ ਸਿੰਬਲ ਹੈ, ਇੱਕ ਉਹਦਾ ਐਗਜ਼ੈਂਪਲ ਹੈ। ਬਟ ਔਰਡਰਲੀਨੈਸ ਔਰ ਰੂਲ ਫਲਾਊਟਿੰਗ ਜਿਹੜੀ ਹੈ ਇਹ ਬਹੁਤ ਮਾੜੀ ਚੀਜ਼ ਹੈ, ਔਰ ਸਾਡੇ ਸਮਾਜ ਨੂੰ ਇਹਦੇ 'ਚੋਂ ਬਾਹਰ ਆਉਣ ਵਾਸਤੇ ਸਾਨੂੰ ਸਖਤੀ ਵੀ ਕਰਨੀ ਪਏਗੀ। ਅਸੀਂ ਕਰਾਂਗੇ ਔਰ ਕਰ ਰਹੇ ਹਾਂ। ਉਹਦੇ 'ਚ ਪੇਰੈਂਟਸ ਦਾ ਵੀ ਬਹੁਤ ਵੱਡਾ ਰੋਲ ਹੈ, ਟੀਚਰਸ ਦਾ ਵੀ ਬਹੁਤ ਵੱਡਾ ਰੋਲ ਹੈ। ਜਿਹੜੇ ਸਟੂਡੈਂਟਸ ਇੱਦਾਂ ਦੇ ਆਉਂਦੇ ਅੰਡਰ ਏਜ ਡਰਾਈਵਿੰਗ, ਬਹੁਤ ਵੱਡੀ ਮਿਹਨਤ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਬੱਚਿਆਂ ਦੀ ਆਪਣੀ ਪ੍ਰੈਸ਼ਸ ਲਾਈਫਸ ਨੇ, ਤੁਸੀਂ ਉਹਨਾਂ ਦੀ ਇੱਕ ਜ਼ਿੱਦ ਵਾਸਤੇ ਜਾਂ ਉਹਨਾਂ ਦੀ ਖੁਸ਼ੀ ਵਾਸਤੇ ਆਪਾਂ ਉਹਨਾਂ ਦੀ ਗੱਲ ਮੰਨ ਜਾਂਦੇ ਹਾਂ, ਵਿਚ ਇਜ਼ ਵੈਰੀ ਰੋਂਗ। ਔਰ ਦੂਜੀ ਗੱਲ ਕਿ ਜਿੱਥੇ ਵੀ ਆਪਾਂ ਰੂਲ ਤੋੜਦੇ ਹਾਂ ਉਹਦੇ 'ਚ ਆਪਾਂ ਵੀ ਉਨੇ ਭਾਗੀਦਾਰ ਬਣਦੇ ਹਾਂ, ਚਾਹੇ ਉਹ ਟੀਚਰਸ ਨੇ ਜਿਹੜੇ ਉੱਥੇ ਅਲਾਓ ਕਰਦੇ, ਜਿਹੜੇ ਬਾਈਕਸ ਇਹੋ ਜਿਹੇ ਜਾ ਕੇ ਪਾਰਕ ਹੁੰਦੇ ਆ ਕਿਸੇ ਕਾਲਜ ਵਗੈਰਾ 'ਚ, ਔਰ ਪੇਰੈਂਟਸ ਵੀ ਜਿੱਥੇ ਘਰੋਂ ਬੱਚਾ ਲੈ ਕੇ ਜਾਂਦਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਅਪੀਲ ਹੈ ਕਿ ਕਾਨੂੰਨ ਨੂੰ ਆਪਾਂ ਮੰਨੀਏ, ਔਰ ਟ੍ਰੈਫਿਕ ਜਿਹੜਾ ਇਹਦੇ 'ਚ ਬਹੁਤ ਸਾਰੀਆਂ ਜਾਨਾਂ ਰੋਡ ਐਕਸੀਡੈਂਟ ਦੇ ਵਿੱਚ, ਇਹ ਬੜਾ ਇੰਪੋਰਟੈਂਟ ਇੱਕ ਏਰੀਆ ਸਾਡੀਆਂ ਜਾਂਦੀਆਂ, ਮੋਰ ਦੈਨ ਦੀ ਮਰਡਰਸ। ਸੋ ਉਸ ਕਰਕੇ ਆਪਾਂ ਇਹਨੂੰ ਲਾਈਟਲੀ ਨਾ ਲਈਏ ਔਰ ਇਹਨੂੰ ਸੀਰੀਅਸਲੀ ਲਈਏ, ਔਰ ਹਰ ਰੂਲ ਤੁਹਾਡੀ ਆਪਣੀ ਪ੍ਰੋਟੈਕਸ਼ਨ ਵਾਸਤੇ ਹੈ, ਚਾਹੇ ਉਹ ਹੈਲਮੈਟ ਦਾ ਰੂਲ ਹੈ, ਚਾਹੇ ਉਹ ਸੀਟ ਬੈਲਟ ਦਾ ਹੈ, ਉਹ ਸਾਰਾ ਇੰਡੀਵਿਜੁਅਲ ਦੀ ਜਿਹੜੀ ਪ੍ਰੋਟੈਕਸ਼ਨ ਵਾਸਤੇ ਹੈ। ਪਰ ਸਾਡੀ ਬਦਕਿਸਮਤੀ ਹੈ ਕਿ ਅਸੀਂ ਇਸ ਸਮਾਜ 'ਚ ਰਹਿੰਦੇ ਹੋਏ ਇਹ ਸੋਚਦੇ ਹਾਂ ਕਿ ਨਹੀਂ ਯਾਰ ਇਹ ਤਾਂ ਅਸੀਂ ਤਾਂ ਕਰ ਰਹੇ ਹਾਂ ਬਿਕੋਜ਼ ਪੁਲਿਸ ਨਾ ਸਾਨੂੰ ਫੜ ਲਏ, ਅਸੀਂ ਹੈਲਮੈਟ ਤਾਂ ਪਾਉਣੀ ਹੈ ਵੀ ਸਾਨੂੰ ਪੁਲਿਸ ਨਾ ਫੜ ਲਏ, ਸੀਟ ਬੈਲਟ ਅਸੀਂ ਤਾਂ ਲਾਉਣੀ ਹੈ ਵੀ ਸਾਨੂੰ ਪੁਲਿਸ ਨਾ ਫੜ ਲਏ। ਦਿਸ ਇਜ਼ ਵੈਰੀ ਰੋਂਗ। ਇਹ ਤੁਹਾਡੀ ਸੇਫਟੀ ਵਾਸਤੇ ਹੈ, ਪੁਲਿਸ ਉਹਨੂੰ ਇਨਫੋਰਸ ਕਰ ਰਹੀ ਹੈ ਕਿ ਤੁਹਾਡਾ ਅਤੇ ਜਿਹੜੇ ਰੋਡ ਦੇ ਉੱਤੇ ਹੋਰ ਤੁਹਾਡੇ ਆਪਣੇ ਸਮਾਜ ਦੇ ਸਾਰੇ ਲੋਕ ਜਾ ਰਹੇ ਨੇ, ਉਹਨਾਂ ਦੀ ਸਿਕਿਉਰਿਟੀ ਅਤੇ ਸੇਫਟੀ ਬਰਕਰਾਰ ਰਹੇ।